ਸਾਰੇ ਪਰਦੇਸੀ ਆ ਕੇ ਉਰੇ ਕਰ ਰਹੇ ਨੇ, ਰੋਟੀਆਂ ਦਾ ਹੋ ਗਿਆ, ਜੇ ਢਾਬਾ ਦਾ, ਤਾਂ ਅਸੀਂ ਸੋਚਿਆ ਅਸੀਂ ਵੀ ਕਰਕੇ ਦੇਖ ਲਈਏ ਅਤੇ ਰਿਸਪੋਂਸ ਅੱਛਾ ਮਿਲਿਆ ਤਾਂ ਅਸੀਂ ਕਰ ਰਹੇ ਹਾਂ ਜੀ। ਨਾਨਦ ਭਰਜਾਈ ਦੀ ਤਾਂ ਕਹਿੰਦੇ ਵੀ ਖੜਕ ਦੀ ਬੜੀ ਹੁੰਦੀ ਹੈ, ਇੱਥੇ ਮਿਲ ਕੇ ਬਿਜ਼ਨਸ ਸ਼ੁਰੂ ਕਰ ਲਿਆ, ਉਹ ਤੋਂ ਬਾਅਦ ਆਪਣੀ ਫਰੈਂਡਸ਼ਿਪ ਬਣਾ ਕੇ ਦੇਖੋ ਕਿ ਫਰੈਂਡ ਹੈ, ਫਰੈਂਡ ਦੇ ਤੌਰ 'ਤੇ ਸਭ ਕੁਛ ਨਿਭ ਜਾਂਦਾ ਹੈ। ਇੱਥੋਂ ਤੱਕ ਵੀ ਅਸੀਂ ਇੱਥੇ ਵੀ ਕਰ ਲੈਂਦੇ ਹਾਂ, ਕਿਸੇ ਦੀ ਬਗਾਨੀ ਧੀ ਸਮਝੋ, ਫਿਰ ਹਮੇਸ਼ਾ ਇਹੀ ਸੋਚੋਗੇ ਵੀ ਹਾਂ ਮੈਂ ਇਹਦੇ ਨਾਲ ਲੜਨਾ, ਇਹਦੇ ਕੋਲੋਂ ਚੀਜ਼ ਖੋਣੀ ਹੈ। ਅਸੀਂ ਅਕਸਰ ਤੁਹਾਨੂੰ ਉਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਸ ਦੇ ਰਾਹੀਂ ਪੰਜਾਬ ਦੀ ਇੱਕ ਝਲਕ ਜਿਹੜੀ ਹੈ ਉਹ ਦੇਖ ਸਕਦੀ ਹੋਵੇ, ਖਾਸ ਕਰਕੇ ਉਸ ਪੰਜਾਬ ਦੀ ਜਿਹੜਾ ਅੱਜ ਕੱਲ੍ਹ ਕਿਤੇ ਨਾ ਕਿਤੇ ਅਸੀਂ ਕਹਿ ਰਹੇ ਹਾਂ ਕਿ ਅਲੋਪ ਹੋਇਆ, ਪਰ ਐਕਚੁਅਲ 'ਚ ਅਲੋਪ ਨਹੀਂ ਹੋਇਆ ਹੋਇਆ। ਮਿਹਨਤੀ ਪੰਜਾਬ ਅੱਜ ਵੀ ਪੰਜਾਬ ਦੇ ਵਿੱਚ ਹੈਗਾ, ਨੌਜਵਾਨ ਅੱਜ ਵੀ ਮਿਹਨਤ ਕਰ ਰਹੇ ਨੇ ਆਪਣੀ ਆਮਦਨੀ ਨੂੰ ਵਧਾਉਣ ਦੇ ਲਈ ਜਾਂ ਆਪਣਾ ਬਿਜ਼ਨਸ ਸੈਟਅਪ ਕਰਨ ਦੇ ਲਈ, ਅਤੇ ਕੋਈ ਸ਼ਰਮ ਵੀ ਨਹੀਂ ਕੀਤੀ ਜਾ ਰਹੀ। ਅਤੇ ਅਜਿਹੀ ਇੱਕ ਤਸਵੀਰ ਮੋਹਾਲੀ ਦੇ ਵਿੱਚ ਇੱਕ ਹੋਰ ਸਾਨੂੰ ਮਿਲੀ ਹੈ ਜਿੱਥੇ ਇੱਕ ਪੂਰੀ ਫੈਮਲੀ ਜਿਹੜੀ ਉਹ ਇੱਕ ਮਿੰਨੀ ਢਾਬਾ ਜਿਹੜਾ ਉਹ ਚਲਾ ਰਹੀ ਹੈ ਮੋਹਾਲੀ ਦੇ SSP ਦਫ਼ਤਰ ਦੇ ਬਿਲਕੁਲ ਸਾਹਮਣੇ, ਅਤੇ ਪੂਰਾ ਪਰਿਵਾਰ ਨੰਦ ਭਰਜਾਈ ਅਤੇ ਉਹਨਾਂ ਦੇ ਜੀਜਾ ਜੀ ਜਿਹੜੇ ਨੇ ਉਹ ਵੀ ਇੱਥੇ ਆਏ ਹੋਏ ਨੇ, ਸਾਲਾ ਸਾਹਿਬ ਉਹ ਵੀ ਇੱਥੇ ਨੇ, ਅਤੇ ਸਾਰੇ ਮਿਲ ਕੇ ਇੱਥੇ ਆ ਕੇ ਇਹ ਢਾਬਾ ਚਲਾਉਂਦੇ ਨੇ ਅਤੇ ਸਵੇਰ ਤੋਂ ਸ਼ਾਮ ਤੱਕ ਇੱਥੇ ਹੀ ਹੁੰਦੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕੰਮਕਾਰ ਸਾਰੇ ਕਰਦੇ ਆ, ਬੱਚਿਆਂ ਨੂੰ ਵੀ ਇੱਥੇ ਹੀ ਲਿਆਂਦਾ ਜਾਂਦਾ ਅਤੇ ਬੱਚੇ ਵੀ ਇੱਥੇ ਹੀ ਹੁੰਦੇ ਨੇ ਇਹਨਾਂ ਦੇ ਕੋਲ ਹੀ, ਅਤੇ ਸਾਰਾ ਦਿਨ ਕੰਮ ਕਰਦੇ ਆ ਅਤੇ ਫਿਰ ਸ਼ਾਮ ਨੂੰ ਸਾਰੀ ਫੈਮਲੀ ਮਿਲ ਕੇ ਜਿਹੜੀ ਹੈ ਉਹ ਘਰ ਚਲੇ ਜਾਂਦੀ ਹੈ। ਇਹਨਾਂ ਦੇ ਨਾਲ ਹੀ ਗੱਲਬਾਤ ਕਰਦੇ, ਸਾਡੇ ਨਾਲ ਮਨਪ੍ਰੀਤ ਨੇ, ਮਨਪ੍ਰੀਤ ਨੰਦ ਹੈ ਹੈ ਨਾ, ਅਤੇ ਕਿਵੇਂ ਇੱਥੋਂ ਦੀ ਹੈ? ਇਹ ਮੇਰੇ ਉੱਧਰੋਂ ਆਏ, ਗੁਰਦਾਸਪੁਰ ਸਾਈਡ ਤੋਂ ਮੇਰੇ ਪੇਕੇ ਨੇ, ਉੱਧਰੋਂ ਆਏ ਨੇ। ਮੈਂ ਉਹੀ ਪੁੱਛਣਾ ਸੀ ਵੀ ਇਹ ਕਿਵੇਂ ਪੂਰਾ ਪਲਾਨ ਹੋਇਆ, ਵੀ ਕਿਹਨੇ ਪਲਾਨ ਕੀਤਾ ਸੀ ਵੀ ਆਪਾਂ ਉੱਥੇ ਜਾ ਕੇ ਆ ਮਿੰਨੀ ਢਾਬਾ ਖੋਲ੍ਹਣਾ ਅਤੇ ਉੱਥੇ ਫਿਰ ਸਾਰੀ ਫੈਮਲੀ ਨੂੰ ਲਿਆਉਣ 'ਚ ਕਿਹਦਾ ਯੋਗਦਾਨ ਹੈ? ਯੋਗਦਾਨ ਤਾਂ ਮੈਮ ਅਸੀਂ ਫਿਲਹਾਲ ਇੱਥੇ 12-13 ਸਾਲ ਤੋਂ ਮੋਹਾਲੀ 'ਚ ਮੈਂ ਉਰੇ ਰਹਿ ਰਹੀ ਹਾਂ, ਤਾਂ ਮੈਂ ਤਾਂ ਵੈਸੇ ਹਾਊਸ ਵਾਈਫ ਸੀ, ਅਤੇ ਹੁਣ ਮਤਲਬ ਇਹ ਵਾਲਾ ਕੰਮ ਸੋਚਿਆ ਵੀ ਚਲੋ ਬੱਚੇ ਅੱਗੇ ਹੁਣ ਕਰਨੇ ਆ, ਪੜ੍ਹਾਉਣੇ ਲਿਖਾਉਣੇ ਆ, ਅਤੇ ਕੋਈ ਕੰਮ ਅੱਛਾ ਵਧੀਆ ਖੋਲ੍ਹਿਆ ਜਾਏ, ਫਿਰ ਅਸੀਂ ਇੱਥੋਂ ਮਿੰਨੀ ਢਾਬੇ ਦਾ ਸੋਚਿਆ ਵੀ ਮਿੰਨੀ ਢਾਬਾ ਛੋਟਾ ਜਿਹਾ ਖੋਲ੍ਹ ਕੇ ਅਤੇ ਟਰਾਈ ਕਰਕੇ ਦੇਖਦੇ ਹਾਂ ਵੀ ਕਿੱਦਾਂ ਦਾ ਰਿਸਪੋਂਸ ਆਉਂਦਾ ਹੈ। ਮੈਨੂੰ ਹੁਣ ਰਿਸ਼ਤੇ ਸਮਝਾ ਦਿਓ ਪਹਿਲਾਂ ਵੀ ਕੌਣ ਕਿਹਦਾ ਕੀ ਲੱਗਦਾ? ਇਹ ਮੇਰਾ ਬ੍ਰਦਰ ਹੈ, ਇਹ ਭਾਬੀ ਨੇ ਮੇਰੇ, ਅਤੇ ਇਹ ਗੁਰਦਾਸਪੁਰ ਸਾਈਡ ਮੇਰੇ ਫਤਿਹਗੜ੍ਹ ਚੂੜੀਆਂ ਪੇਕੇ ਉੱਥੋਂ ਹੀ ਰਹਿੰਦੇ ਨੇ, ਮੈਂ ਉਰੇ ਰਹਿੰਦੀ ਹਾਂ, ਮੇਰੇ ਕੋਲ ਆਏ, ਮੈਂ ਮਤਲਬ ਆਪਣੀ ਹੈਲਪ ਵਾਸਤੇ ਬੁਲਾਇਆ ਇਹਨਾਂ ਨੂੰ, ਹੈਲਪ ਚਾਹੀਦੀ ਹੁੰਦੀ ਹੈ ਨਾ, ਫਿਰ ਇੱਕ ਜਨ ਤਾਂ ਹੁੰਦਾ ਨਹੀਂ ਹੈ, ਇਸ ਕਰਕੇ ਫਿਰ ਇਹਨਾਂ ਨੂੰ ਨਾਲ ਬੁਲਾਇਆ ਗਿਆ। ਫਿਰ ਆਪਣਾ ਕੰਮ ਕਾਰ ਛੱਡ ਕੇ ਉੱਥੋਂ ਇੱਥੇ ਆ ਗਏ ਤੁਹਾਡੇ ਨਾਲ ਪੱਕਾ ਹੀ? ਇਹਨਾਂ ਦਾ ਕੰਮ ਉਰੇ ਹੀ ਪਹਿਲਾਂ ਹੀ ਮੈਰਿਜ ਤੋਂ ਪਹਿਲਾਂ ਹੀ ਉਰੇ ਕੰਮ ਕਰਦਾ ਹੈ, 5-6 ਸਾਲ ਤੋਂ ਉਰੇ ਕੰਮ ਕਰਦਾ ਸੀਗਾ। ਹਾਂਜੀ, ਇਨਕਮ ਦਾ ਹੋਰ ਕੋਈ ਸੋਰਸ ਹੈਗਾ ਜਾਂ ਇਹ ਮਿੰਨੀ ਢਾਬਾ ਹੀ ਸਭ ਮਿਲਾ ਰਹੇ ਚੱਲ ਕੇ? ਨਹੀਂ, ਫਿਲਹਾਲ ਤਾਂ ਇਹ ਸਾਡਾ ਇੱਕ ਸਟੂਡੀਓ ਆ, ਸਨੂਨ ਜਿਹੜਾ, ਅਤੇ ਉਹ ਸਾਈਡ ਬਿਜ਼ਨਸ ਉਹ ਆ, ਇਹ ਵੀ ਆ, ਨਾਲ ਦੋ ਬਿਜ਼ਨਸ ਨੇ। ਮੈਂ ਦੇਖਿਆ ਤੁਹਾਡੇ ਹਸਬੈਂਡ ਵੀ, ਤੁਸੀਂ ਫਿਰ ਆਪਣੇ ਹਸਬੈਂਡ ਨੂੰ ਵੀ ਬੁਲਾ ਲਿਆ ਇੱਥੇ, ਤੁਹਾਡੇ ਹਸਬੈਂਡ ਵੀ ਨਾਲ ਹੀ? ਇਹ ਵੀ ਪਹਿਲਾਂ ਤਾਂ ਆਪਣਾ ਕਰਦੇ ਸੀ, ਬਾਹਰ ਸੀਗੇ, ਉੱਥੇ ਕਰਦੇ ਸੀ ਕੰਮ, ਤਾਂ ਹੁਣ ਉਰੇ ਆ ਗਏ, ਫਿਰ ਅਸੀਂ ਇੱਥੇ ਰਿਸਪੋਂਸ ਅੱਛਾ ਮਿਲ ਗਿਆ, ਫਿਰ ਇਹਨਾਂ ਨੂੰ ਮੈਂ ਨਾਲ ਹੀ ਕਰ ਲਿਆ ਵੀ ਚਲੋ ਹੈਲਪ ਵਾਸਤੇ ਨਾਲ ਹੀ ਚਾਹੀਦਾ ਇਹਨਾਂ ਨੂੰ। ਭਾਜੀ ਕਿਵੇਂ ਮੰਨ ਗਏ? ਤੁਸੀਂ ਇਹ ਨਹੀਂ ਕਿਹਾ ਵੀ ਤੂੰ ਕੀ ਪੇਕਿਆਂ ਪਿੱਛੇ ਲੱਗ ਕੇ ਉੱਥੇ ਢਾਬਾ ਖੋਲ੍ਹਿਆ ਅਤੇ ਮੈਨੂੰ ਵੀ ਉੱਥੇ ਬੁਲਾ ਰਹੀ ਹੈ, ਤੁਸੀਂ ਸਗੋਂ ਮਨਾ ਕਰਨ ਦੀ ਬਜਾਏ ਤੁਸੀਂ ਇੱਥੇ ਨਾਲ ਆ ਗਏ। ਮਨਾ ਕਿਉਂ ਕਰਨਾ ਜੀ, ਆਪਣਾ ਕੰਮ ਹੈ, ਕੰਮ ਕਰਨ 'ਚ ਕਾਹਦੀ ਸ਼ਰਮ ਹੈ ਨਾ, ਇਹਦੇ ਵਿੱਚ ਕੋਈ ਮਤਲਬ ਇਹ ਨਹੀਂ ਹੈਗਾ ਕਿ ਮੈਂ ਮਨਾ ਕਰਦਾ, ਸਾਡਾ ਮਤਲਬ ਜ਼ਰੂਰਤ ਹੈ ਕੰਮ, ਸਾਡੇ ਉਰੇ ਸਾਰੇ ਮਤਲਬ ਬਾਹਰ ਜਾ ਕੇ ਕੰਮ ਕਰ ਰਹੇ, ਸਾਨੂੰ ਕਹਿੰਦੇ ਅਸੀਂ ਕਿਉਂ ਨਾ ਕਰੀਏ, ਹੈ ਨਾ, ਕਿਉਂਕਿ ਸਾਰੇ ਪਰਦੇਸੀ ਆ ਕੇ ਉਰੇ ਕਰ ਰਹੇ ਨੇ, ਰੋਟੀਆਂ ਦਾ ਹੋ ਗਿਆ, ਜੇ ਢਾਬਾ ਦਾ, ਤਾਂ ਅਸੀਂ ਸੋਚਿਆ ਅਸੀਂ ਵੀ ਕਰਕੇ ਦੇਖ ਲਈਏ ਅਤੇ ਰਿਸਪੋਂਸ ਅੱਛਾ ਮਿਲਿਆ ਤਾਂ ਅਸੀਂ ਕਰ ਰਹੇ ਹਾਂ ਜੀ। ਤੁਹਾਡਾ ਆਪਣਾ ਤੁਹਾਡਾ ਕੀ ਕੰਮ ਹੈ?
ਮੇਰਾ ਵੈਸੇ ਟਰੱਕਰ ਹਾਂ ਜੀ, ਟਰਾਂਸਪੋਰਟ ਹੈ। ਹਾਂਜੀ, ਉੱਧਰੋਂ ਜਦੋਂ ਟਾਈਮ ਮਿਲਦਾ ਉਦੋਂ ਇੱਥੇ ਆਉਂਦੇ ਕਿ ਤੁਸੀਂ ਡੇਲੀ ਆਉਂਦੇ? ਚੱਲੀ ਜਾਂਦਾ ਜੀ ਨਾਲ ਨਾਲ। ਹਾਂਜੀ, ਸਾਰਾ ਕੁਝ ਚੱਲੀ ਜਾਂਦਾ ਜੀ। ਫਿਰ ਇਹ ਸਾਰੀ ਮਿਹਨਤ ਕੌਣ ਕਰਦਾ, ਬਣਾਉਂਦਾ ਕੌਣ ਹੈ ਤੇ ਤੁਸੀਂ ਫੜਾਉਂਦੇ ਹੋ? ਇਹੀ ਕਰਦੇ ਸਾਰਾ ਕੁਝ। ਮਤਲਬ ਸਵੇਰ ਆਪਾਂ 4 ਵਜੇ ਉੱਠ ਜਾਈਦਾ, ਜਿਹੜੀ ਤਿਆਰੀ ਹੈ ਉਹ ਰਾਤ ਹੀ ਹੋ ਜਾਂਦੀ ਹੈ ਸਾਰੀ, ਉਬਾਲ ਕੇ ਜਿਵੇਂ ਵੀ ਮਤਲਬ ਤਿਆਰੀ ਕਰਨੀ ਹੈ ਉਹ ਸਾਰੀ ਰਾਤ ਹੋ ਜਾਂਦੀ, ਬਾਕੀ ਸਵੇਰ 4 ਵਜੇ ਲੱਗ ਜਾਂਦੇ ਆ ਤੜਕੇ, ਅਤੇ 8 ਵਜੇ ਅਸੀਂ ਉਰੇ ਆ ਜਾਈਦਾ। ਫਿਰ ਪਰੌਂਠੇ, ਸਾਗ, ਮੱਕੀ ਦੀ ਰੋਟੀ ਮਦਰ ਸਾਡੇ ਬਣਾਉਂਦੇ ਨੇ, ਉਹ ਨਾਲ ਹੀ ਹੁੰਦੇ ਨੇ, ਹੁਣ ਹੈ ਨਹੀਂ। ਹਾਂਜੀ, ਅਤੇ ਇਹ ਚੀਜ਼ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਨਹੀਂ ਐਵੇਂ ਸ਼ਰਮ ਫੀਲ ਹੁੰਦੀ ਵੀ ਯਾਰ ਉੱਥੇ ਜਾ ਕੇ ਐਵੇਂ ਢਾਬਾ ਜਿਹਾ ਲਾਉਣ ਲੱਗ ਜਾਂਦੇ ਹਾਂ ਆਪਾਂ, ਹੈ ਨਾ, ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ? ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ, ਅਸੀਂ ਕੋਈ ਚੋਰੀ ਥੋੜ੍ਹੀ ਕਰ ਰਹੇ ਹਾਂ, ਮਤਲਬ ਆਪਣਾ ਕੰਮ ਕਰ ਰਹੇ ਹਾਂ, ਕਿਸੇ ਨੂੰ ਮਤਲਬ ਕਿਸੇ ਕੋਲ ਮੰਗਦਾ ਤਾਂ ਨਹੀਂ, ਕੰਮ ਕਰ ਰਹੇ, ਮਿਹਨਤ ਕਰ ਰਹੇ ਹਾਂ, ਤਾਂ ਹੀ ਤਾਂ ਚੱਲੇਗਾ ਕੰਮ। ਬਾਹਰ ਜਾ ਕੇ ਵੀ ਤਾਂ ਲੋਕ ਇਹੀ ਕੰਮ ਕਰਦੇ ਨੇ, ਉਹ ਅਦਰ ਸਟੇਟ 'ਚ ਜਾ ਕਰਨ, ਚਾਹੇ ਕਿਤੇ ਵੀ ਕਰਨ, ਚਾਹੇ ਬਾਹਰ ਕੈਨੇਡਾ ਚਲੇ ਜਾਓ ਤੁਸੀਂ, ਉੱਥੇ ਜਾ ਕੇ ਵੀ ਤਾਂ ਇਹੀ ਕੰਮ ਲੋਕਾਂ ਦੀ ਮਜ਼ਦੂਰੀ, ਇੱਥੇ ਆਪਣਾ ਕਰ ਰਹੇ ਹਾਂ, ਕਿਸੇ ਦਾ ਤਾਂ ਨਹੀਂ ਕਰ ਰਹੇ, ਆਪਣਾ ਕੰਮ ਆ ਸਾਡਾ, ਅਤੇ ਇਹਦੇ ਵਿੱਚ ਸ਼ਰਮ ਦੀ ਕੋਈ ਗੱਲ ਨਹੀਂ ਹੈਗੀ, ਆਪਣਾ ਕੰਮ। ਤੁਹਾਡੇ ਫਾਦਰ ਮਦਰ ਉਹ ਵੀ ਸਪੋਰਟ ਕਰਦੇ ਆ ਵੀ ਕੋਈ ਗੱਲ ਨਹੀਂ, ਸਾਡੀ ਨੂੰਹ ਉੱਥੇ ਕੰਮ ਕਰਦੀ ਹੈ, ਪੂਰੀ ਫੈਮਿਲੀ ਸਪੋਰਟ ਕਰਦੀ ਹੈ ਜੀ। ਹਾਂਜੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਾਰੀ ਫੈਮਿਲੀ ਮਿਲ ਕੇ ਹੀ ਕਰਦੀ ਹੈ। ਭਾਜੀ ਸਾਡੇ ਨਾਲ ਨੇ, ਭਾਜੀ ਤੁਸੀਂ ਆਪਣਾ ਕੰਮ ਪਹਿਲਾਂ ਕਰਦੇ ਸੀ, ਫਿਰ ਭੈਣ ਦਾ ਸਾਥ ਹੀ ਦੇਣਾ ਕਿਉਂ ਜ਼ਰੂਰੀ ਸਮਝਿਆ ਵੀ ਭੈਣ ਜੋ ਕਰ ਰਹੀ ਆਪਾਂ ਉਹਦੇ ਨਾਲ ਹੀ ਸਾਥ ਦੇਣਾ? ਮੈਮ, ਸਮੇਂ ਸਮੇਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਚੱਲਦਾ ਗਿਆ ਚੇਂਜ ਹੁੰਦੇ ਗਏ। ਪਹਿਲਾਂ ਮੈਂ ਇਮੀਗ੍ਰੇਸ਼ਨ ਆਫਿਸ ਜੋਬ ਕਰਦਾ ਸੀ, ਅਤੇ ਇਮੀਗ੍ਰੇਸ਼ਨ ਆਫਿਸ ਤੋਂ ਬਾਅਦ ਫਿਰ ਦੀਦੀ ਹੋਣਾਂ ਦੇ ਨਾਲ ਹੀ ਕਰ ਲਿਆ। ਇਹ ਫਿਰ ਉੱਥੋਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਸਹੀ ਲੱਗਿਆ ਵੀ ਨੌਕਰੀ ਕਰਨ ਨਾਲ ਬੈਟਰ ਹੈ ਵੀ ਆਪਣਾ ਬਿਜ਼ਨਸ ਸ਼ੁਰੂ ਕਰ ਲਈਏ? ਆਪਣਾ ਬਿਜ਼ਨਸ ਤਾਂ ਪਾਪਾ ਦਾ ਹੁਣ ਖੇਤੀਬਾੜੀ ਦਾ ਹੀ, ਅਤੇ ਖੇਤੀਬਾੜੀ ਦਾ ਛੱਡ ਕੇ ਤਾਂ ਹੁਣ ਫਿਰ ਇਹ ਕੰਮ ਯੂਜ਼ ਕੀਤਾ। ਸਹੀ ਲੱਗਦਾ ਹੈ ਵੀ ਓਨਾ ਕੁ ਗੁਜ਼ਾਰਾ ਹੋ, ਗੁਜ਼ਾਰੇ ਜਿੰਨਾ ਬਣ ਜਾਂਦਾ ਹੈ ਜਿੰਨਾ ਕੁ ਸਾਨੂੰ ਚਾਹੀਦਾ, ਕਿਉਂਕਿ ਖਰਚੇ ਵੀ ਜ਼ਿਆਦਾ ਨੇ, ਰਹਿਣ ਸਹਿਣ ਦਾ, ਅੱਗੋਂ ਬੱਚੇ ਵੀ ਨੇ, ਓਨਾ ਕੁ ਗੁਜ਼ਾਰਾ ਇੱਥੋਂ ਚੱਲ ਜਾਂਦਾ ਕਿ ਜਾਂ ਫਿਰ ਵਧੀਆ ਐਨ ਪੂਰਾ ਤਕੜਾ ਬਿਜ਼ਨਸ ਹੈ? ਨਹੀਂ ਮੈਮ, ਤਕੜੇ ਵਾਲੀ ਤਾਂ ਨਹੀਂ, ਅੱਲਾ ਇੰਨਾ ਕਹਿ ਸਕਦੇ ਹਾਂ ਵੀ ਆਪਣੇ ਘਰ ਖਰਚੇ ਅਤੇ ਆਪਣੇ ਵਾਸਤੇ ਕਰ ਸਕਦੇ ਹਾਂ, ਅਤੇ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਜਿਵੇਂ ਇਨਕਮ ਵੱਧ ਜਾਊਗੀ ਫਿਰ ਹੋ ਜਾਊਗਾ, ਫਿਰ ਇਹ ਤੋਂ ਵੱਡਾ ਕੁਛ ਹੋਰ ਕਰ ਸਕਦੇ? ਹਾਂਜੀ, ਹੋਰ ਕੁਛ ਕਰਾਂਗੇ ਭੈਣ। ਤਾਂ ਸਾਡੇ ਨਾਲ ਭਾਬੀ ਜੀ ਵੀ ਨੇ, ਉਹ ਵੀ ਇੱਥੇ ਹੀ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਮੈਮ, ਤੁਸੀਂ ਅੱਗੇ ਆ ਜਾਓ ਮਾੜਾ ਜੀ, ਇੱਥੇ ਆ ਕੇ ਗੱਲ ਕਰ ਸਕਦੇ ਹੋ, ਤੁਸੀਂ ਤਾਂ ਬੇਬੀ ਨੂੰ ਵੀ ਨਾਲ ਹੀ ਰੱਖਿਆ ਹੋਇਆ ਅਤੇ ਨਾਲ ਤੁਸੀਂ ਵੀ ਹੈਲਪ ਕਰਾਉਂਦੇ ਹੋ, ਫਿਰ ਸਵੇਰ ਤੋਂ ਸ਼ਾਮ ਤੱਕ ਇੱਥੇ ਹੀ ਰਹਿੰਦੇ ਹੋ? ਸੁਬਾਹ ਆ ਜਾਈਦਾ, ਫਿਰ ਸ਼ਾਮ ਤੱਕ ਇੱਥੇ ਨਾਲ ਹੀ ਜਾਈਦਾ ਸ਼ਾਮ ਨੂੰ। ਤੁਸੀਂ ਕਦੋਂ ਇਹ ਸੋਚਿਆ ਵੀ ਮੈਂ ਜਿਵੇਂ ਮੇਰੀ ਸਹੁਰਾ ਪਰਿਵਾਰ ਕਹਿ ਰਿਹਾ ਵੀ ਉੱਥੇ ਜਾ ਕੇ ਆਪਾਂ ਇਹ ਮਿੰਨੀ ਢਾਬਾ ਖੋਲ੍ਹਣਾ ਅਤੇ ਉੱਥੇ ਕੰਮ ਕਰਨਾ ਵੀ ਮੈਂ ਵੀ ਨਾਲ ਤੁਹਾਡੇ ਚੱਲੂੰਗੀ? ਹਾਂਜੀ, ਇਹ ਤਾਂ ਸਾਡਾ ਦਾ ਪਲੈਨ ਸੀ ਇਕੱਠਿਆਂ ਦਾ ਰਹਿਣ ਦਾ ਸੀ, ਇਸ ਕਰਕੇ ਆਪਾਂ ਇਕੱਠੇ ਹੀ ਕੰਮ ਕਰਨਾ, ਜੋ ਵੀ ਕਰਨਾ ਹੈ ਪੂਰੀ ਹੈਲਪ ਕਰਨੀ ਦੂਸਰੇ ਦੀ। ਤੁਸੀਂ ਸਟੱਡੀ ਵੈਸੇ ਕੀ ਕੀਤੀ ਹੋਈ ਹੈ? ਮੈਂ ਪਲੱਸ ਟੂ ਕੀਤੀ ਹੋਈ ਹੈ ਬਸ, ਨੋਰਮਲ। ਹਾਂਜੀ, ਪਹਿਲਾਂ ਵੈਸੇ ਵਿਆਹ ਤੋਂ ਪਹਿਲਾਂ ਕੋਈ ਹੋਰ ਸੁਪਨਾ ਸੀਗਾ ਵੀ ਕੁਛ ਹੋਰ ਕਰਨਾ? ਨਹੀਂ ਨਹੀਂ, ਨੋ ਮੈਮ, ਇਹੀ ਮਤਲਬ ਤੁਹਾਨੂੰ ਲੱਗਦਾ ਵੀ ਇਹ ਪਰਫੈਕਟ ਹੈ? ਹਾਂਜੀ, ਪਰਫੈਕਟ ਹੈ। ਠੀਕ ਤੁਹਾਨੂੰ ਨਹੀਂ ਫਿਰ ਐਵੇਂ ਤੁਹਾਨੂੰ ਕੁੜੀਆਂ ਹੋਣ ਕਰਕੇ ਤੁਹਾਨੂੰ ਨਹੀਂ ਇਹ ਲੱਗਦਾ ਵੀ ਯਾਰ, ਕਿਉਂਕਿ ਸਾਨੂੰ ਹੁੰਦਾ ਨਾ ਪੰਜਾਬਣਾਂ ਨੂੰ ਵੀ ਨਹੀਂ ਵੀ ਉੱਥੇ ਕਿਉਂ ਕਰਨਾ ਹੈ ਯਾਰ, ਆਪਾਂ ਬਾਹਰ ਚੱਲਦੇ ਹਾਂ, ਇੱਕ ਵਧੀਆ ਜ਼ਿੰਦਗੀ ਜਿਉਂਦੇ ਹਾਂ, ਵਧੀਆ ਕੱਪੜੇ ਉਹ ਸਾਰਾ ਕੁਛ ਮਿਲੂਗਾ ਸਾਨੂੰ, ਹੈ ਨਾ? ਮੈਮ, ਇੱਥੇ ਮਿਲ ਲਿਆ ਨਾ, ਜਿਹੜਾ ਵੀ ਆਉਂਦਾ ਵਾ ਪ੍ਰਾਊਡ ਫੀਲ ਕਰਦਾ ਪੰਜਾਬੀ ਹੋ ਕੇ ਅਸੀਂ ਕਿੰਨਾ ਵਧੀਆ ਕੰਮ ਕਰ ਰਹੇ ਹਾਂ, ਉਹ ਪ੍ਰਾਊਡ ਬਾਹਰ ਜਾ ਕੇ ਵੀ ਨਹੀਂ ਫੀਲ ਹੋ ਸਕਦਾ, ਕਿਉਂਕਿ ਇਹ ਜ਼ਿਆਦਾ ਆਪਣੇ ਹੱਥ, ਆਪਣਾ ਕੰਮ ਆਪਣੇ ਹੱਥ, ਜਦੋਂ ਮਰਜ਼ੀ ਆਓ ਜਾਓ, ਕਿਸੇ ਦੇ ਅੰਡਰ ਨਹੀਂ ਰਹਿਣਾ, ਨਾਲੇ ਆਪਣੇ ਪੰਜਾਬੀਆਂ ਨੂੰ ਪ੍ਰਾਊਡ ਫੀਲ ਹੋ ਰਿਹਾ ਵੀ ਪੰਜਾਬੀ ਹੋ ਕੇ ਅੱਛਾ ਖਾਣਾ ਘਰ ਵਰਗਾ ਪੂਰਾ ਸਵਾਦ ਦੇ ਰਹੇ ਹਾਂ, ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ, ਪ੍ਰਾਊਡ ਹੀ ਫੀਲ ਹੋਣਾ ਚਾਹੀਦਾ, ਸ਼ਰਮ ਨਹੀਂ ਫੀਲ ਹੋਣੀ ਚਾਹੀਦੀ। ਮੈਂ ਸੁਣਿਆ ਵੀ ਤੁਹਾਡੇ ਮੰਮੀ ਵੀ ਆਉਂਦੇ ਆ, ਉਹ ਵੀ ਮਦਰ ਇਨ ਲਾਅ ਨੇ,
ਉਹ ਸਾਗ ਔਰ ਮੱਕੀ ਦੀ ਰੋਟੀ ਦਾ ਉਹੀ ਕਰਦੇ ਨੇ। ਹੁਣ ਚਲੇ ਗਏ ਆ, 4 ਵਜੇ ਤੱਕ ਉਹ ਰਹਿੰਦੇ ਨੇ, ਉਹ 4 ਵਜੇ ਤੋਂ ਬਾਅਦ ਜਾ ਕੇ ਸਾਗ ਦਾ ਕਰਦੇ ਨੇ। ਸਾਗ ਚੁੱਲ੍ਹੇ 'ਤੇ ਬਣਾਉਣਾ ਹੁੰਦਾ ਨਾ, ਉਹ ਬਣਾਉਂਦੇ ਜਾ ਕੇ, ਫਿਰ ਸੁਬਹਾ ਉੱਠ ਕੇ 6 ਵਜੇ ਮੱਕੀ ਦੀਆਂ ਰੋਟੀਆਂ ਨਾਲ ਲਵਾਉਣੀਆਂ, ਉਹ ਕਰਵਾ ਕੇ ਫਿਰ ਇੱਥੇ 10 ਵਜੇ ਉਹ ਆ ਜਾਂਦੇ। ਆਪਾਂ ਇੱਥੇ 8:30 ਆ ਜਾਂਦੇ, ਉਹ 10 ਵਜੇ ਆਉਂਦੇ ਆ, ਫਿਰ ਹੈਲਪ ਕਰਾਉਂਦੇ ਪੂਰੀ ਆ ਕੇ ਉਹ ਵੀ ਨਾਲ। ਮਤਲਬ ਆਮਦਨ ਦੀ ਜੇਕਰ ਗੱਲ ਕਰੀਏ ਤਾਂ, ਮਤਲਬ ਇੱਕ ਦਿਨ ਦੇ ਹਿਸਾਬ ਨਾਲ ਆਪਾਂ, ਤੁਸੀਂ 4 ਜਣੇ ਇੱਥੇ ਕੰਮ ਕਰ ਰਹੇ ਹੋ, ਜੇ 4ੋਂ ਤੁਸੀਂ ਵੱਖ ਵੱਖ ਨੌਕਰੀਆਂ 'ਤੇ ਲੱਗੇ ਹੋਵੋ, ਉਹਨੂੰ ਇਹ ਚੀਜ਼ ਬਰਾਬਰ ਮੁਕਾਬਲਾ ਦੇ ਰਹੀ ਹੈ? 4ੋਂ ਤੁਸੀਂ ਆਪਣਾ ਆਪਣਾ ਕਮਾ ਰਹੇ ਹੋਵੋਗੇ, ਉਹਦੇ ਮੁਕਾਬਲੇ ਇੱਕ ਜਗ੍ਹਾ 'ਤੇ ਇਕੱਠੇ ਹੋ ਕੇ ਕਮਾ ਰਹੇ ਹੋ, ਦੋਨਾਂ 'ਚੋਂ ਫਰਕ ਕੀ ਹੈ? ਕੋਈ ਫਰਕ, ਉਹਨਾਂ ਕਮਾਸ ਲੈਂਦੇ ਆਪਾਂ, ਉਹਨਾਂ ਹੀ ਜਾ ਰਿਹਾ, ਉਹ ਤੋਂ ਅੱਛਾ ਹੀ ਜਾ ਰਿਹਾ ਹੋਊਗਾ, ਕੋਈ 10-20% ਅੱਛਾ ਜਾ ਰਿਹਾ ਵਾ, ਉਹ ਤੋਂ ਘੱਟ ਨਹੀਂ ਜਾ ਰਿਹਾ। ਹਾਂਜੀ, ਕਿਉਂਕਿ ਨੌਕਰੀ ਜਿਹੜੀ ਆ ਉਹ ਨੌਕਰੀ ਕੋਈ 10-20 ਹਜ਼ਾਰ ਦੇ ਦੂਗਾ। ਇੱਥੇ ਕਈ ਵਾਰੀ ਚਲੋ ਕਸਟਮਰ ਅੱਛਾ ਖਾਣਾ ਖਾ ਕੇ ਕੋਈ 1-2 ਕਸਟਮਰ ਵੱਧ ਆਉਂਦਾ, 2 ਹੋਰ 4 ਲਿਆਉਂਦਾ, ਅਤੇ ਇੱਥੇ 7-8 ਹਜ਼ਾਰ ਦਿਨ ਦਾ ਹੋ ਜਾਵੇ, ਉਹਦੇ ਨਾਲ 10-20 ਹਜ਼ਾਰ ਦੀ ਨੌਕਰੀ ਅੱਛੀ ਕਿ ਜਾਂ ਇਹ ਵਾਲਾ ਕੰਮ ਅੱਛਾ। ਆਪਣੇ ਬਿਜ਼ਨਸ ਦਾ ਇੱਕ ਸਭ ਤੋਂ ਵਧੀਆ ਪੁਆਇੰਟ ਜਿਹੜਾ, ਉਹ ਤੁਹਾਨੂੰ ਕੀ ਲੱਗਦਾ ਵੀ ਆਪਣਾ ਬਿਜ਼ਨਸ ਹੋਵੇ ਤਾਂ ਬੰਦਾ ਲਈ ਇਹ ਸਭ ਤੋਂ ਵਧੀਆ ਚੀਜ਼ ਹੈ? ਇਹੀ ਨਾ ਵੀ ਜਦੋਂ ਮਰਜ਼ੀ ਆਪਣਾ ਬਿਜ਼ਨਸ ਕਰ ਰਹੇ ਹੋ, ਮਤਲਬ ਕਿਸੇ ਦੀ ਮਰਜ਼ੀ ਦੇ ਥੱਲੇ ਨਹੀਂ, ਇੱਛਾ ਦੇ, ਮਤਲਬ ਕੋਈ ਚਾਹੇ ਆਹ ਕਰੋ, ਉਹ ਚੀਜ਼ ਨਹੀਂ ਹੁੰਦੀ, ਆਪਣੀ ਮਰਜ਼ੀ ਆ, ਕਸਟਮਰ ਖੁਸ਼ ਹੈ ਉਹਦੀ ਚੀਜ਼ ਨਾਲ ਚੱਲ ਰਹੇ ਹਾਂ, ਕਿਸੇ ਦੇ ਅੰਡਰ ਨਹੀਂ ਚੱਲ ਰਹੇ, ਇਹ ਸਭ ਤੋਂ ਬੈਸਟ ਪੁਆਇੰਟ ਹੈ ਇਹਦਾ। ਇੱਕ ਚੀਜ਼ ਦੱਸੋ ਵੀ ਨਣਦ ਭਰਜਾਈ ਦੀ ਤਾਂ ਕਹਿੰਦੇ ਵੀ ਖੜਕਦੀ ਬੜੀ ਹੁੰਦੀ ਹੈ ਨਾ, ਵੀ ਉਹ ਕਹਿੰਦੇ ਹੁੰਦੇ ਵੀ ਭਰਜਾਈ ਨੂੰ ਘਰੇ ਜੇ ਵਸਣ ਨਹੀਂ ਦਿੰਦੀ ਤਾਂ ਉਹ ਨਣਦ ਹੁੰਦੀ ਹੈ ਨਾ, ਤੁਸੀਂ ਇਕੱਠੇ ਮਿਲ ਕੇ ਬਿਜ਼ਨਸ ਸ਼ੁਰੂ ਕਰ ਲਿਆ, ਉਹ ਤੋਂ ਬਾਅਦ ਫਿਰ ਅੱਗੇ ਜੀਜਾ ਸਾਲਾ ਉਹ ਵੀ ਇੱਥੇ ਹੀ ਨੇ ਇਕੱਠੇ, ਹੈ ਨਾ, ਇਹ ਸਾਰਾ ਇਕੱਠਾ ਰਿਸ਼ਤਿਆਂ ਦਾ ਜਿਹੜਾ ਉਹਨਾਂ ਨੂੰ ਸੰਭਾਲ ਕੇ ਚੱਲਣਾ, ਹੈ ਨਾ, ਇਹ ਕਿਵੇਂ ਚੱਲ ਰਿਹਾ ਇੱਕ ਪਾਸੇ, ਕਿਉਂਕਿ ਮਨ ਮੁਟਾਵ ਜਿਹੜੇ ਉਹ ਹੁੰਦੇ ਰਹਿੰਦੇ, ਹੈ ਨਾ, ਉਹ ਚੀਜ਼ਾਂ ਤਾਂ ਨਹੀਂ ਫਿਰ ਕਦੇ ਹੁੰਦੀਆਂ? ਸਾਡੇ ਤਾਂ ਬਿਲਕੁਲ ਨਹੀਂ ਹੋਈਆਂ, ਡੇਢ ਸਾਲ ਤੋਂ ਉੱਪਰ ਹੋਇਆ ਇਹਨਾਂ ਦੀ ਮੈਰਿਜ ਨੂੰ, ਅਤੇ 3-4 ਮਹੀਨੇ ਦੀ ਬੇਟੀ ਇਹਨਾਂ ਦੀ, ਮੇਰੀ ਮੈਰਿਜ ਪਹਿਲਾਂ ਹੋ ਚੁੱਕੀ ਸੀ, ਅਤੇ ਮੈਂ ਸਭ ਵੀ ਘਰ ਤੋਂ ਤਿੰਨਾਂ 'ਚੋਂ ਵੱਡੀ ਹਾਂ, 2 ਬ੍ਰਦਰ ਨੇ ਮੇਰੇ, ਅਤੇ ਮੈਨੂੰ ਇਹ ਜ਼ਿਆਦਾ ਨਾ ਕਾਫੀ ਵੱਡੀ ਦੀ ਫੀਲ ਕਰਾਉਂਦੇ, ਮਤਲਬ ਕਦੀ ਇਹਨਾਂ ਮਾੜਾ ਚੰਗਾ ਕਦੀ ਨਹੀਂ ਬੋਲਿਆ, ਅਤੇ ਮੈਂ ਕਿਉਂ ਮਾੜਾ ਕਰੂੰਗੀ। ਭਰਜਾਈ ਨੂੰ ਵੀ ਪੁੱਛ ਲਈਏ, ਜ਼ਰੂਰ, ਮਤਲਬ ਕਿਵੇਂ ਤੁਹਾਨੂੰ ਲੱਗਦਾ, ਹੈ ਨਾ, ਵੀ ਇਹ ਬਹੁਤ ਸੋਹਣਾ ਬੌਂਡ ਹੈ ਵੀ ਨਣਦ ਭਰਜਾਈ ਦਾ, ਹੈ ਨਾ, ਅਤੇ ਇੱਥੇ ਉਹ ਦੇਖਣ ਨੂੰ ਵੀ ਮਿਲ ਰਿਹਾ ਵੀ ਤੁਸੀਂ ਦੋਨੇ ਇਕੱਠੇ ਇੱਕ ਦੂਜੇ ਦੀ ਹੈਲਪ ਕਰਦੇ ਹੋ, ਹੈ ਨਾ, ਹਰ ਇੱਕ ਚੀਜ਼ ਇਕੱਠੇ ਕਰਦੇ ਹੋ, ਅਤੇ ਉਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਵੀ ਲੋਕ ਤਾਂ ਬਹੁਤ ਕੁਛ ਕਹਿੰਦੇ ਆ ਵੀ ਇਕੱਠੇ ਬੱਸ ਨਹੀਂ ਸਕਦੀਆਂ ਨਣਦ ਭਰਜਾਈਆਂ? ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ, ਬਸ ਉਹਨੂੰ ਸਿਸਟਰ ਸਮਝਣਾ ਚਾਹੀਦਾ, ਉਹ ਕੋਈ ਗੱਲ ਨਹੀਂ ਹੈਗੀ ਇੱਦਾਂ ਦੀ, ਬਸ ਆਪਣੀ ਫਰੈਂਡਸ਼ਿਪ ਬਣਾ ਕੇ ਦੇਖੋ ਕਿ ਫਰੈਂਡ ਹੈ, ਫਰੈਂਡ ਦੇ ਤੌਰ 'ਤੇ ਸਭ ਕੁਛ ਨਿਭ ਜਾਂਦਾ ਹੈ। ਇਹੀ ਨਾ ਵੀ ਜੇ, ਮਤਲਬ ਮੇਰੀ ਤਾਂ ਕੋਈ ਸਿਸਟਰ ਨਹੀਂ, ਅਤੇ ਭਰਜਾਈਆਂ, ਜੇ ਮੈਂ ਕਿਸੇ ਦੇ ਘਰ ਨੂੰ ਬਣ ਕੇ ਆਈ ਤਾਂ ਉਹ ਵੀ ਮੇਰੇ ਘਰ ਨੂੰ ਹੀ ਬਣ ਕੇ ਆਈ ਹਾਂ, ਜੇ ਮੈਨੂੰ ਕੋਈ ਅੱਗੋਂ ਮਾੜਾ ਕਹੇਗਾ ਅਤੇ ਮੈਂ ਆਪਣੀਆਂ ਭਰਜਾਈਆਂ ਨਾਲ ਇੱਦਾਂ ਕਰਾਂਗੀ ਤਾਂ ਮੇਰੇ ਨਾਲ ਵੀ ਤਾਂ ਫਿਰ ਡਬਲ ਹੋਊਗਾ ਨਾ। ਅਤੇ ਇੱਕ ਇਹ ਆ, ਨਾਲੇ ਪਹਿਲਾਂ ਸੀ ਕਰਦੀਆਂ ਸੀ ਨਣਾਨ ਭਰਜਾਈ ਆ, ਨਣਾਨ ਇਵੇਂ, ਅੱਜ ਕੱਲ੍ਹ ਤਾਂ ਇਹੋ ਜਿਹਾ ਕੁਛ ਰਹਿ ਵੀ ਨਹੀਂ ਗਿਆ ਵੈਸੇ ਤਕਰੀਬਨ ਵੇਖਣ ਨੂੰ, ਦੇਖ ਮੈਂ ਕਦੀ ਇਹਨਾਂ ਨੂੰ ਮੈਂ ਸਮਝਿਆ ਨਹੀਂ, ਮੈਂ ਤਾਂ ਫਰੈਂਡ ਦੇ ਤੌਰ 'ਤੇ ਹਾਸਾ ਮਜ਼ਾਕ ਸਾਰਾ ਕੁਛ ਇਹਨਾਂ ਨੂੰ ਜਿੱਦਾਂ ਵੀ ਹੋ ਸਕੇ, ਮੈਂ ਵੱਡੀਆਂ ਵੱਡਿਆਂ ਦੇ ਤੌਰ 'ਤੇ ਜੋ ਇਹਨਾਂ ਦੀ ਜ਼ਰੂਰਤ ਹੈ ਛੋਟਿਆਂ ਦੀ, ਮੈਂ ਕਦੀ ਵੀ ਇਹਨਾਂ ਨੂੰ ਇਹ ਨਹੀਂ, ਇਹਨਾਂ ਇੱਕ ਵਾਰੀ ਕਹਿਣਾ ਦੀਦੀ ਇੱਦਾਂ, ਹਾਂ ਠੀਕ ਹੈ, ਵੀ ਮਤਲਬ ਫੀਲ ਹੀ ਨਹੀਂ ਹੁੰਦਾ ਮੈਨੂੰ ਭਾਬੀਆਂ ਵਾਲੀ ਫੀਲਿੰਗ, ਮਤਲਬ ਇਹ ਫਰੈਂਡ ਦੀ ਤਰ੍ਹਾਂ ਰਹੀਦਾ, ਮਤਲਬ ਕਦੀ ਫੀਲ ਨਹੀਂ ਹੋਇਆ ਵੀ ਹਾਂ ਲੜਨਾ ਵੀ ਆ, ਕਦੀ ਮਾੜਾ ਉੱਚਾ ਬੋਲਣਾ, ਹਮੇਸ਼ਾ ਸਾਡੇ ਘਰ 'ਚ ਹਾਸਾ ਮਜ਼ਾਕ ਬਹੁਤ ਵਧੀਆ ਚੱਲਦਾ, ਇੱਥੋਂ ਤੱਕ ਵੀ ਅਸੀਂ ਇੱਥੇ ਵੀ ਕਰ ਲੈਂਦੇ ਹਾਂ, ਇੱਥੇ ਵੀ ਬਹੁਤ, ਇੱਥੇ ਇਹ ਵੀ ਬੜੇ ਫਨੀ ਨੇ, ਇਹਨੂੰ ਇਹ ਕਦੀ ਇਹਨਾਂ ਨੂੰ ਨਹੀਂ ਸਮਝਿਆ ਵੀ ਬਾਹਰੋਂ ਆਈ ਭੈਣ ਦੀ ਤਰ੍ਹਾਂ ਹਾਸਾ ਮਜ਼ਾਕ ਵਧੀਆ ਤਰੀਕੇ ਨਾਲ ਕਰਦੇ ਰਹਿੰਦੇ, ਕਦੀ ਨਹੀਂ ਓਪਰਾ ਫੀਲ, ਇਹਨੂੰ ਵੀ ਨਹੀਂ ਹੋਇਆ ਵੀ ਮੈਂ ਉੱਥੇ ਹੀ ਜਾ ਕੇ ਰਹਿਣਾ ਨਹੀਂ ਆ, ਮੈਨੂੰ ਓਪਰਾ ਫੀਲ ਹੋਊਗਾ, ਉਹ ਇਹ ਸਗੋਂ ਉੱਥੇ ਜ਼ਿਆਦਾ ਸੈਡ ਰਹੂਗੀ ਮੰਮੀ ਨਾਲ। ਇੱਥੇ ਰਹਿੰਦੇ ਵੀ ਇੱਕ ਘਰ 'ਚ ਇਕੱਠੇ ਹੋ? ਹਾਂਜੀ, ਮੇਰੀ ਇੱਥੇ 86 'ਚ ਘਰ ਹੁਣ ਸ਼ਿਫਟ ਹੋਏ, ਨਿਊ ਬਣਾਇਆ, ਉੱਥੇ ਰਹਿੰਦੇ ਆਪਾਂ ਇਕੱਠੇ ਸਾਰੇ।
ਇੱਕ ਬਹੁਤ ਸੋਹਣਾ ਸੁਨੇਹਾ ਤੁਸੀਂ ਦੇ ਰਹੇ ਹੋ ਰਿਸ਼ਤਿਆਂ ਰਿਸ਼ਤਿਆਂ ਲਈ। ਭਾਬੀਆਂ ਭੈਣਾਂ ਸਮਝੋ ਤੇ ਕਦੀ ਨਹੀਂ ਲੜਾਈ ਹੁੰਦੀ, ਜੇ ਭੈਣਾਂ ਨਾ ਸਮਝੋ ਕਿਸੇ ਦੀ ਬਗਾਨੀ ਧੀ ਸਮਝੋ, ਫਿਰ ਹਮੇਸ਼ਾ ਇਹੀ ਸੋਚੋਗੇ ਵੀ ਹਾਂ ਮੈਂ ਇਹਦੇ ਨਾਲ ਲੜਨਾ, ਇਹਦੇ ਕੋਲੋਂ ਚੀਜ਼ ਖੋਹਣੀ ਹੈ, ਜਾਂ ਇਹਨੂੰ ਘਰ 'ਚ ਅੱਛੇ ਤਰ੍ਹਾਂ ਰਹਿਣ ਨਹੀਂ ਦੇਣਾ, ਜਾਂ ਭਰਾ ਦੇ ਕੰਨ ਭਰ ਕੇ ਉਹਨੂੰ ਲੜਾਈ ਕਰਾਓ, ਇਹ ਚੀਜ਼ਾਂ ਕਦੀ ਨਹੀਂ ਹੋਣੀਆਂ ਚਾਹੀਦੀਆਂ। ਭੈਣਾਂ ਸਮਝੋਗੇ ਜੇ ਤੁਹਾਡੀ ਆਪਣੀ ਭੈਣ ਹੁੰਦੀ ਉਹਦੀ ਜਗ੍ਹਾ, ਤਾਂ ਉਹਦੇ ਨਾਲ ਇਹੋ ਜਿਹਾ, ਜੇ ਕੁਛ ਵੀ ਇਹੋ ਜਿਹਾ ਕਦੀ ਨਾ ਸੋਚੋ ਵੀ ਹਾਂ ਭਰਜਾਈ ਆ, ਭੈਣ ਜਾਂ ਸਹੇਲੀ ਸਮਝੋ ਤਾਂ ਸਭ ਕੁਝ ਸਹੀ ਹੈ। ਓਕੇ, ਚਲੋ ਥੈਂਕ ਯੂ ਸੋ ਮਚ, ਤੁਸੀਂ ਸਾਰਿਆਂ ਨੇ ਗੱਲਬਾਤ ਕੀਤੀ ਸਾਡੇ ਨਾਲ। ਤਾਂ ਇਹ ਮਿੰਨੀ ਢਾਬਾ ਜਿਹੜਾ ਮੋਹਾਲੀ ਦੇ ਵਿੱਚ ਖੁੱਲ੍ਹਿਆ ਹੋਇਆ, ਪੂਰੀ ਫੈਮਿਲੀ ਮਿਲ ਕੇ ਚਲਾਉਂਦੀ ਹੈ, ਹਰ ਕੋਈ ਜਿਵੇਂ ਮੈਂ ਦੱਸਿਆ ਕਿ ਸਹੁਰਾ ਪਰਿਵਾਰ ਵੀ ਨਾਲ ਹੀ ਹੈ, ਸਪੋਰਟ ਕਰਦੇ ਨੇ, ਅਤੇ ਸਭ ਦਾ ਇਹੀ ਮੰਨਣਾ ਹੈ ਕਿ ਨੌਕਰੀ ਕਰਨ ਨਾਲੋਂ ਬੈਟਰ, ਵਿਦੇਸ਼ ਜਾਣ ਨਾਲੋਂ ਬੈਟਰ ਇਹ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕੰਮ ਸ਼ੁਰੂ ਕੀਤਾ ਜਾਵੇ, ਅਤੇ ਕੰਮ ਕਰਨ 'ਚ ਉਹਨਾਂ ਨੂੰ ਕੋਈ ਸ਼ਰਮ ਵੀ ਮਹਿਸੂਸ ਨਹੀਂ ਹੋ ਰਹੀ। ਇਹ ਪੰਜਾਬ ਦੀ ਇੱਕ ਸੋਹਣੀ ਤਸਵੀਰ ਹੈ। ਵੀਡੀਓ ਜਰਨਲਿਸਟ ਹਰਵਿੰਦਰ ਸਿੰਘ ਦੇ ਨਾਲ ਮੈਂ ਨਵਜੋਤ ਕੌਰ, ਮੋਹਾਲੀ।